ਹੈਲੋ ਗਾਇਸ, ਵੈਲਕਮ ਟੂ ਮਾਈ ਚੈਨਲ। ਇਸ ਵੀਡੀਓ ਵਿੱਚ ਮੈਂ ਤੁਹਾਨੂੰ PEEE+B ਨੇ ਜਿਹੜੀ ਰੀਸੈਂਟਲੀ ਕੱਲ 16 ਤਰੀਕ ਨੂੰ ਇੰਸਟਰਕਸ਼ਨ ਕਲੈਰੀਫਿਕੇਸ਼ਨ ਦੀ ਪਾਈ ਸੀ PDF, ਉਸਨੂੰ ਐਕਸਪਲੇਨ ਕਰਨ ਜਾ ਰਹੀ ਹਾਂ। ਮੈਂ ਤੁਹਾਨੂੰ ਪੰਜਾਬੀ 'ਚ ਐਕਸਪਲੇਨ ਕਰਾਂਗੀ ਐਂਡ ਵੈਰੀ ਈਜ਼ੀ ਵੇ ਨਾਲ, ਸੋ ਦੈਟ ਤੁਹਾਡੇ ਜਿਹੜੇ ਸਾਰੇ ਡਾਊਟਸ ਹੈ PEEE+B ਟਾਈਪਿੰਗ ਟੈਸਟ ਦੇ ਰਿਲੇਟਿਡ ਉਹ ਸਾਰੇ ਕਲੀਅਰ ਹੋ ਜਾਣ। ਸੋ ਆਪਾਂ ਸਟਾਰਟ ਕਰਦੇ ਹਾਂ। ਸੋ ਪਹਿਲਾ ਜਿਹੜਾ ਡਾਊਟ ਸੀ ਮੋਸਟ ਆਫ ਦਾ ਸਟੂਡੈਂਟਸ ਨੂੰ ਟਾਈਪਿੰਗ ਟੈਸਟ ਦੇ ਰਿਲੇਟਿਡ ਕਿ ਆਪਾਂ ਨੂੰ ਜਿਹੜੀ 10 ਚੰਕਸ ਹੈ ਉਹ ਸਾਰੀ ਦੀ ਸਾਰੀ ਚੰਕਸ ਕੰਪਲੀਟ ਕਰਨੀ ਪੈਣਗੀਆਂ। ਤਾਂ ਇਸ ਦਾ ਆਨਸਰ ਯੈਸ ਹੀ ਹੈ ਕਿ ਆਪਾਂ ਨੂੰ 10 ਚੰਕਸ ਕੰਪਲੀਟ ਕਰਨੀ ਪੈਣਗੀਆਂ। ਬਟ ਜਿਹੜੀ ਮੇਨ ਗੱਲ ਤੁਸੀਂ ਯਾਦ ਰੱਖ ਸਕਦੇ ਹੋ ਕਿ PEEE+B ਨੇ ਸਪੈਸੀਫਾਈ ਕੀਤਾ ਕਿ ਜਿਹੜੇ 10 ਚੰਕਸ ਹੈ ਉਸ 'ਚ ਅਰਾਊਂਡ 1600 ਵਰਡਸ ਹੋਣਗੇ। ਬਟ ਐਜ਼ ਪਰ ਦੇਅਰ ਰਿਕੁਆਇਰਮੈਂਟ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ 30 ਵਰਡ ਦੀ ਸਪੀਡ ਚਾਹੀਦੀ ਹੈ। ਤਾਂ ਅਗਰ ਆਪਾਂ 9 ਚੰਕਸ ਕੰਪਲੀਟ ਕਰ ਲੈਂਦੇ ਆ ਤਾਂ ਉਸ 'ਚ ਪੂਰੇ 1500 ਵਰਡਸ ਨਹੀਂ ਕੰਪਲੀਟ ਹੁੰਦੇ। ਇਸ ਲਈ ਤੁਹਾਨੂੰ 10th ਜਿਹੜੀ 10th ਚੰਕ ਉਸ 'ਤੇ ਮੂਵ ਕਰਨਾ ਪਏਗਾ ਤਾਂ ਕਿ ਤੁਸੀਂ 1500 ਜਿਹੜੇ ਆਪਣੇ ਕਰੈਕਟਰਸ ਹੈ ਕੰਪਲੀਟ ਕਰ ਪਾਓ। ਜਦੋਂ ਤੁਸੀਂ 10th ਚੰਕ ਕਰਦੇ ਹੋਏ ਆਪਣੇ 1500 ਕਰੈਕਟਰ ਕੰਪਲੀਟ ਕਰ ਲਏ ਤਾਂ ਉਸ ਤੋਂ ਅੱਗੇ ਵਾਲੇ ਵਰਡ 10 ਚੰਕ ਦੇ ਤੁਸੀਂ ਟਾਈਪ ਕਰੋ ਜਾਂ ਨਾ ਕਰੋ, ਕੋਈ ਮੈਟਰ ਨਹੀਂ, ਕੋਈ ਫ਼ਰਕ ਨਹੀਂ ਪੈਂਦਾ। ਬਟ ਜਦੋਂ ਤੁਸੀਂ ਮੋਰ ਦੈਨ 1500 ਲਾਈਕ 1501 ਔਰ 1502 ਕਰੈਕਟਰ ਤੁਸੀਂ ਆਪਣੇ ਜਿਹੜੇ ਟਾਈਪ ਕਰ ਦਿੱਤੇ ਆ ਤਾਂ ਤੁਸੀਂ ਪਾਸ ਹੋ। ਦੈਟ ਮੀਨਸ ਕਿ ਤੁਹਾਨੂੰ 10th ਚੰਕ 'ਤੇ ਆ ਕੇ ਉਸਨੂੰ ਸਿਰਫ ਉੱਥੋਂ ਤੱਕ ਕੰਪਲੀਟ ਕਰਨਾ ਤਾਂ ਕਿ ਤੁਹਾਡੇ ਮੋਰ ਦੈਨ 1500 ਕਰੈਕਟਰ ਹੋ ਜਾਣ। ਜਿਵੇਂ ਕਿ 1501 ਔਰ 1502 ਜਦੋਂ ਤੁਹਾਡੇ ਹੋ ਗਏ ਤਾਂ ਤੁਸੀਂ ਪਾਸ ਹੋ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਨੂੰ 10th ਚੰਕ 'ਤੇ ਜਾਣਾ ਤਾਂ ਪਏਗਾ ਪਰ ਕੰਪਲੀਟ ਸਿਰਫ ਤੁਹਾਨੂੰ ਉਨੀ ਹੀ ਕਰਨੀ ਹੈ ਜਿਸ ਨਾਲ ਤੁਹਾਡੇ ਮੋਰ ਦੈਨ 1500 ਕਰੈਕਟਰ ਹੋ ਜਾਣ। ਆਈ ਹੋਪ ਤੁਹਾਡਾ ਇਹ ਚੰਕਸ ਰਿਲੇਟਿਡ ਡਾਊਟ ਕਲੀਅਰ ਹੋਇਆ ਹੋਏਗਾ। ਹੁਣ ਆਪਾਂ ਦੂਜੇ ਡਾਊਟ ਵੱਲ ਮੂਵ ਕਰਦੇ ਹਾਂ। ਤਾਂ ਦੂਜਾ ਡਾਊਟ ਮੋਸਟ ਆਫ ਦਾ ਸਟੂਡੈਂਟ ਨੂੰ ਇਹ ਸੀ ਕਿ ਆਪਾਂ ਜਿਹੜੇ ਪੈਰਬਿੰਦੀ ਵਾਲੇ ਅੱਖਰ ਆ ਜਿਵੇਂ ਜ ਪੈਰਬਿੰਦੀ, ਗ ਪੈਰਬਿੰਦੀ, ਖ ਪੈਰਬਿੰਦੀ, ਇਹ ਜਿਹੜੇ ਅਲਫਾਬੈਟਸ ਹੈ ਗੁਰਮੁਖੀ ਦੇ, ਇਹ ਆਪਾਂ Ctrl+Alt ਨਾਲ ਪਾਈਏ ਜਾਂ ਰਾਈਟ Alt ਓਨਲੀ ਯੂਜ਼ ਕਰੀਏ। ਤਾਂ ਇਸ 'ਚ ਜਿਹੜਾ PEEE+B ਨੇ ਸਪੈਸੀਫਾਈ ਕੀਤਾ ਹੈ ਕਿ ਤੁਸੀਂ ਕੋਈ ਵੀ ਵੇ ਯੂਜ਼ ਕਰ ਸਕਦੇ ਹੋ ਜਦੋਂ ਤੱਕ ਤੁਹਾਡਾ ਕਰੈਕਟਰ ਹੈ ਜਿਹੜਾ ਟਾਈਪ ਕਰਦੇ ਟਾਈਮ ਬਿਲਕੁਲ ਪ੍ਰੋਪਰ ਦਿਖ ਰਿਹਾ। ਤਾਂ ਇਟ ਡਜ਼ ਨਾਟ ਮੈਟਰ ਕਿ ਤੁਸੀਂ Ctrl+Alt ਯੂਜ਼ ਕਰਦੇ ਹੋ ਜਾਂ ਫਿਰ ਤੁਸੀਂ ਰਾਈਟ Alt ਯੂਜ਼ ਕਰਦੇ ਹੋ। ਜਦੋਂ ਤੱਕ ਤੁਹਾਨੂੰ ਤੁਹਾਡਾ ਟਾਈਪ ਕੀਤਾ ਹੋਇਆ ਵਰਡ ਸਹੀ ਦਿਖ ਰਿਹਾ, ਬਿਲਕੁਲ ਟਾਈਪ ਕੀਤਾ ਹੋਇਆ, ਤਾਂ ਉਹ ਵਰਡ ਸਹੀ ਮੰਨਿਆ ਜਾਏਗਾ। ਇਹ ਮੈਟਰ ਨਹੀਂ ਕਰਦਾ ਕਿ ਤੁਸੀਂ ਕਿਹੜੇ ਕੀ ਕੰਬੀਨੇਸ਼ਨ ਨੂੰ ਪ੍ਰੈਸ ਕਰ ਰਹੇ ਹੋ। ਸੋ ਤੁਸੀਂ ਰਾਈਟ Alt ਯੂਜ਼ ਕਰ ਰਹੇ ਹੋ, ਦੈਟ ਇਜ਼ ਆਲਸੋ ਰਾਈਟ। ਇਫ ਯੂ ਆਰ ਯੂਜ਼ਿੰਗ Ctrl+Left Alt, that is also right. So don't bother about it, just do your preparation as matter as you can. So I hope this is also your doubt and it will be clear now next move to the third doubt। ਹੁਣ ਕੁਛ ਕੈਂਡੀਡੇਟ ਨੂੰ ਇਹ ਵੀ ਡਾਊਟ ਸੀ ਕਿ ਜਿਵੇਂ ਆਪਾਂ ਐਂਡ ਆਫ ਚੰਕ, ਇੱਕ ਚੰਕ ਦੇ ਐਂਡ 'ਤੇ ਪਹੁੰਚ ਚੁੱਕੇ ਹਾਂ ਤਾਂ ਕੀ ਆਪਾਂ ਉੱਥੇ ਜਿਹੜਾ ਐਂਟਰ ਪ੍ਰੈਸ ਕਰਨ ਤੋਂ ਪਹਿਲੇ ਆਪਾਂ ਸਪੇਸ ਪ੍ਰੈਸ ਕਰੀਏ ਜਾਂ ਫਿਰ ਅਗਰ ਆਪਾਂ ਐਂਟਰ ਪ੍ਰੈਸ ਕਰਦੇ ਹਾਂ ਤਾਂ ਦੂਜੀ ਚੰਕ ਨੂੰ ਸਟਾਰਟ ਕਰਨ ਤੋਂ ਪਹਿਲੇ ਆਪਾਂ ਜਿਹੜਾ ਸਪੇਸ ਪ੍ਰੈਸ ਕਰੀਏ। ਤਾਂ ਤੁਹਾਨੂੰ ਨਾ ਤਾਂ ਚੰਕ ਦੇ ਐਂਡ 'ਤੇ ਸਪੇਸ ਪ੍ਰੈਸ ਕਰਨ ਦੀ ਜ਼ਰੂਰਤ ਹੈ ਔਰ ਨਾ ਹੀ ਨੈਕਸਟ ਚੰਕ ਦੇ ਸਟਾਰਟ 'ਤੇ ਸਪੇਸ ਪ੍ਰੈਸ ਕਰਨ ਦੀ ਜ਼ਰੂਰਤ ਹੈ। ਬਾਕੀ ਜੇ ਤੁਸੀਂ ਕਰ ਵੀ ਦਿੰਦੇ ਹੋ ਤਾਂ ਇਸ ਦਾ ਕੋਈ ਇਫੈਕਟ ਨਹੀਂ ਪਏਗਾ, ਇਹ ਤੁਹਾਡਾ ਜਿਹੜਾ ਐਰਰਸ ਕਾਊਂਟ ਨਹੀਂ ਹੋਏਗਾ ਐਂਡ ਸਪੇਸ ਵਿਲ ਬੀ ਇਗਨੋਰਡ। ਸਪੇਸ ਜਿਹੜੀ ਆ ਉਹ ਇਗਨੋਰ ਹੋ ਜਾਏਗੀ। ਸੋ ਡੋਂਟ ਬੋਦਰ ਅਬਾਊਟ ਇਟ। ਅਗਰ ਤੁਸੀਂ ਸਪੇਸ ਕਰਨ 'ਚ ਕੰਫਰਟੇਬਲ ਹੋ ਤਾਂ ਕਰ ਦਿਓ, ਨਹੀਂ ਕੰਫਰਟੇਬਲ ਤਾਂ ਨਾ ਕਰੋ, ਇਸ ਦਾ ਕੋਈ ਇਫੈਕਟ ਨਹੀਂ ਪਏਗਾ। ਨੈਕਸਟ ਕੁਝ ਕੈਂਡੀਡੇਟਸ ਨੂੰ ਇਹ ਵੀ ਡਾਊਟ ਸੀ ਕਿ ਜਿਹੜੇ ਕੀਵਰਡਸ ਹੁੰਦੇ ਆ ਸਮਟਾਈਮਸ ਜਦੋਂ ਆਪਾਂ ਐਗਜ਼ਾਮ ਸੈਂਟਰ 'ਚ ਜਾਂਦੇ ਹਾਂ ਕਿ ਉਹ ਸੇਮ ਸਾਈਜ਼ ਦੇ ਹੋਣਗੇ ਜਾਂ ਫਿਰ ਮਾਡਲ ਦੇ ਹੋਣਗੇ ਜਾਂ ਬ੍ਰਾਂਡ ਕੀ ਹੋਏਗਾ ਉਹਨਾਂ ਦਾ। ਤਾਂ ਕੁਛ ਕੈਂਡੀਡੇਟ ਦਾ ਇਹ ਡਾਊਟ ਸੀ ਤਾਂ ਉਹਨਾਂ ਨੇ PEEE+B ਨੇ ਸਪੈਸੀਫਾਈ ਕੀਤਾ ਹੈ ਕਿ ਉਹ ਜਿਹੜੇ ਹੈ ਮਾਡਲ ਜਾਂ ਫਿਰ ਕੀਬੋਰਡਸ ਦੀ ਏਜ ਦੀ ਜਿਹੜੀ ਧਿਆਨ ਰੱਖਣਗੇ ਕਿ ਸਾਰੇ ਕੈਂਡੀਡੇਟਸ ਨੂੰ ਸੇਮ ਹੀ ਬ੍ਰਾਂਡ ਜਾਂ ਮਾਡਲ ਸਾਈਜ਼ ਦਾ ਕੀਬੋਰਡ ਦਿੱਤਾ ਜਾਏ। ਬਾਕੀ ਅਗਰ ਕੋਈ ਪ੍ਰੋਬਲਮ ਆਉਂਦੀ ਵੀ ਹੈ ਵਿਦਇਨ ਦਾ ਐਗਜ਼ਾਮ ਸੈਂਟਰ ਕੈਂਡੀਡੇਟਸ ਨੂੰ ਤਾਂ ਪ੍ਰੋਵੀਜ਼ਨ ਦਿੱਤੀ ਜਾਏਗੀ ਕਿ ਐਕਸਟਰਾ ਕੀਵਰਡਸ ਉੱਥੇ ਹੋਣਗੇ ਕਿ ਕੈਂਡੀਡੇਟ ਚੇਂਜ ਕਰ ਪਾਏ। ਸੋ ਤੁਸੀਂ ਕੀਬੋਰਡਸ ਦੀ ਟੈਨਸ਼ਨ ਨਾ ਲਓ, ਜਸਟ ਫੋਕਸ ਔਨ ਯੂਰ ਟਾਈਪਿੰਗ ਸਪੀਡਸ ਐਂਡ ਡੂ ਪ੍ਰੈਕਟਿਸ ਐਸ ਮਚ ਐਸ ਯੂ ਕੈਨ। ਨੈਕਸਟ ਆਊਟ ਜਿਹੜਾ PEEE+B ਨੇ ਆਪਣੀ PDF ਰਿਸੈਂਟਲੀ ਜਿਹੜੀ ਉਹਨਾਂ ਨੇ ਅਪਲੋਡ ਕੀਤੀ ਉਸ 'ਚ ਸਪੈਸੀਫਾਈ ਕੀਤਾ ਹੈ ਕਿ ਸਪੋਜ਼ ਅਗਰ ਕੈਂਡੀਡੇਟ ਯੂਨੀਵਰਸਿਟੀ ਜਿਹੜਾ ਵਰਡ ਸੀ ਉਸਨੂੰ ਟਾਈਪ ਕਰ ਦਿੰਦਾ ਮਤਲਬ ਹਾਫ ਛੱਡ ਕੇ, ਜਿਵੇਂ ਯੂਨੀਵਰਸਿਟੀ, ਤਾਂ ਆਪਾਂ ਸਪੇਸ ਦੇਤੀ ਆ ਉਹ ਕਰੈਕਟਰ ਦੇ ਵਿੱਚ। ਅਗਰ ਆਪਾਂ ਇਸ ਤਰ੍ਹਾਂ ਕਰੈਕਟਰ ਜਿਹੜਾ ਆਪਾਂ ਟਾਈਪ ਕਰ ਦਿੰਦੇ ਹਾਂ ਤਾਂ ਕੀ ਇਹ ਹਾਫ ਮਿਸਟੇਕ ਕਾਊਂਟ ਹੋਏਗੀ ਜਾਂ ਫਿਰ ਫੁੱਲ ਮਿਸਟੇਕ ਕਾਊਂਟ ਹੋਏਗੀ। ਤਾਂ ਇਹ PEEE+B ਨੇ ਸਪੈਸੀਫਿਕਲੀ ਤੇ ਮੈਂਸ਼ਨ ਕੀਤਾ ਹੈ ਕਿ ਇਟ ਵਿਲ ਬੀ ਕਾਊਂਟਡ ਐਸ ਹਾਫ ਮਿਸਟੇਕ
ਮਿਸਟੇਕ ਹਾਫ ਮਿਸਟੇਕ ਕਾਊਂਟ ਹੋਏਗੀ, ਮੀਨਸ ਕਿ ਆਪਣੇ 2.5 ਕਰੈਕਟਰਸ ਗਲਤ ਮੰਨੇ ਜਾਣਗੇ, ਮਤਲਬ ਪੂਰਾ ਵਰਡ ਜਿਹੜਾ ਆਪਣਾ ਗਲਤ ਨਹੀਂ ਮੰਨਿਆ ਜਾਏਗਾ। ਅਗਰ ਆਪਾਂ ਕਿਸੇ ਵਰਡ ਦੇ ਵਿੱਚ ਜਿਹੜੀ ਸਪੇਸ ਐਂਟਰ ਪਾ ਦਿੰਦੇ ਆ ਤਾਂ ਇਟ ਵਿਲ ਬੀ ਕਾਊਂਟਡ ਐਜ਼ ਹਾਫ ਮਿਸਟੇਕ। ਨੈਕਸਟ ਆਊਟ ਹੈ ਜਿਹੜਾ ਕਿ ਹੁਣ ਅਗਰ ਆਪਾਂ ਜਿਵੇਂ ਸਪੋਜ਼ ਪੈਰਾ ਟਾਈਪ ਕਰਦੇ ਹਾਂ ਤਾਂ ਜਿਹੜੇ ਗੁਰਮੁਖੀ ਸਿੰਬਲਸ ਆ ਜਾਂਦੇ ਆ ਕਿ ਉਸ ਦਾ ਪੈਰਾਗ੍ਰਾਫ ਕੰਟੈਂਟ 'ਤੇ ਕੋਈ ਅਸਰ ਪਏਗਾ, ਤਾਂ ਇਹ PDF 'ਚ ਸਪੈਸੀਫਿਕਲੀ ਮੈਂਸ਼ਨ ਕੀਤਾ ਗਿਆ ਕਿ ਅਗਰ ਕਿਸੇ ਪੈਰੇ ਦੇ ਵਿੱਚ ਆਪਣੇ ਕੋਲ ਗੁਰਮੁਖੀ ਸਿੰਬਲ ਆਏ ਹੈ, ਅਗਰ ਕਿਸੇ ਪੈਰੇ ਦੇ ਵਿੱਚ ਗੁਰਮੁਖੀ ਸਿੰਬਲ ਇੱਕ ਚੰਕ ਹੈ ਉਸਦੇ ਵਿੱਚ 10 ਗੁਰਮੁਖੀ ਸਿੰਬਲ ਹੈ ਔਰ ਇੱਕ ਚੰਕ ਦੇ ਵਿੱਚ ਅਗਰ ਆਪਣੇ ਕੋਲ 2 ਗੁਰਮੁਖੀ ਸਿੰਬਲ ਹੈ, ਤਾਂ ਇਹਨਾਂ ਦੋਨਾਂ ਦੇ ਵਿੱਚ ਜਿਹੜੇ ਆਪਾਂ ਕਹਿ ਲਈਏ ਕਰੈਕਟਰਸ ਆ ਉਹਨਾਂ ਦੇ ਵਿੱਚ 20 ਔਰ 32 ਕੀ ਸਟ੍ਰੋਕ ਦਾ ਫ਼ਰਕ ਹੋਏਗਾ। ਮੀਨਸ ਕਿ ਅਗਰ ਆਪਣੇ ਕੋਲ ਸਿੰਬਲਸ ਜ਼ਿਆਦਾ ਆ ਰਹੇ ਆ ਤਾਂ ਉਹੀ ਆਪਾਂ ਨੂੰ ਕੀ ਸਟ੍ਰੋਕਸ ਘੱਟ ਪ੍ਰੈਸ ਕਰਨੀਆਂ ਪੈਣਗੀਆਂ, ਔਰ ਅਗਰ ਆਪਣੇ ਕੋਲ ਸਿੰਬਲਸ ਘੱਟ ਆ ਰਹੇ ਤਾਂ ਕੀ ਸਟ੍ਰੋਕ ਜ਼ਿਆਦਾ ਪ੍ਰੈਸ ਕਰਨੀਆਂ ਪੈਣਗੀਆਂ। ਇਸ ਦਾ ਰੀਜ਼ਨ ਇਹ ਹੈ ਕਿ ਜਦੋਂ ਆਪਾਂ ਸਿੰਬਲਸ ਟਾਈਪ ਕਰਦੇ ਹਾਂ ਤਾਂ ਆਪਾਂ ਨੂੰ ਇੱਕ ਸਿੰਬਲ ਨੂੰ ਟਾਈਪ ਕਰਨ ਲਈ 2 ਔਰ 3 ਕੀ ਸਟ੍ਰੋਕ ਦਾ ਕੰਬੀਨੇਸ਼ਨ ਯੂਜ਼ ਕਰਨਾ ਪੈਂਦਾ ਹੈ। ਜਿਵੇਂ ਕਿ ਅਗਰ ਆਪਾਂ ਲਗਾ ਲਓ ਤੁਸੀਂ ਇਨਵਰਟਿਡ ਕੋਮਾ ਹੀ ਲਗਾ ਲਓ, ਸਿੰਗਲ ਇਨਵਰਟਿਡ ਕੋਮਾ ਕਰਲੀ ਜਿਹੜਾ ਹੁੰਦਾ ਉਸਨੂੰ ਆਪਾਂ ਪ੍ਰੈਸ ਕਰਨਾ, ਤਾਂ ਸਟਾਰਟਿੰਗ ਕੋਮਾ ਨੂੰ ਪ੍ਰੈਸ ਕਰਨ ਲਈ ਆਪਾਂ ਨੂੰ Alt+0 145 ਯੂਜ਼ ਕਰਨਾ ਪੈਂਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ 2 ਔਰ 3 ਜਾਂ ਕਹਿ ਲਓ 4 ਕੀ ਸਟ੍ਰੋਕ ਦਾ ਕੰਬੀਨੇਸ਼ਨ ਹੈ, ਇਸ ਕਰਕੇ ਪੈਰੇ 'ਤੇ ਇਫੈਕਟ ਪਏਗਾ। ਨੈਕਸਟ ਆਊਟ ਹੈ ਕਿ ਵਟ ਅਬਾਊਟ ਡੈਮੋ, ਤਾਂ ਡੈਮੋ ਕਿੱਦਾਂ ਦਿੱਤਾ ਜਾਵੇਗਾ, ਤਾਂ PEESS ਨੇ ਮੈਂਸ਼ਨ ਕੀਤਾ ਹੈ ਕਿ ਉਹ ਟਰਾਈ ਕਰਨਗੇ ਕਿ 2 ਜਾਂ 3 ਪੈਰਾਗ੍ਰਾਫ ਆਪਣੇ ਡੈਮੋ 'ਚ ਪ੍ਰੋਵਾਈਡ ਕਰਨ ਐਂਡ ਉਹ ਮੇਬੀ 10 ਮਿੰਟ ਦਾ ਜਿਹੜੀ ਟਾਈਮ ਲਿਮਿਟ ਦੇਣਗੇ ਤਾਂ ਕਿ ਸਟੂਡੈਂਟ ਸੇਮ ਇਨਵਾਇਰਮੈਂਟ 'ਚ ਜਸਟ ਪ੍ਰੈਕਟਿਸ ਕਰ ਸਕਣ ਜਾਂ ਡੈਮੋ 'ਤੇ ਉਹਨਾਂ ਦਾ ਹੱਥ ਬੈਠ ਸਕੇ ਬਿਫੋਰ ਦੀ ਟਾਈਪਿੰਗ ਐਗਜ਼ਾਮਸ। ਸੋ ਇਹ ਤੁਹਾਡੇ ਡਾਊਟ ਸੀ, ਆਈ ਹੋਪ ਤੁਹਾਡੇ ਡਾਊਟ ਸਾਰੇ ਕਲੀਅਰ ਹੋ ਗਏ ਹੋਣਗੇ। ਥੈਂਕ ਯੂ, ਸਬਸਕ੍ਰਾਈਬ, ਲਾਈਕ ਐਂਡ share my channel. Hope I am able to help you out in regarding your typing test doubts. Have a nice day. Bye bye.